एनआरआई दे घर तो चोरी होया समान कवाड़ी दी दुकान तो होया बरामद। पीड़ित दे जवाई दी दुकान किराए ते लैके कवाड़िए दा करदा सी अजिहा कारोबार। इलाके विच नित दिन वापरदियां चोरी दियां घटनावां रुकण दा नाम नहीं लै रहियां। अजिहा ही एक मामला कपूरथला दे पिंड भंडाल बेट तो बीते दिन उस वेले सामने आया जदों एक एनआरआई परिवार के घर नूं चोरां वल्लों निशाना बना के उत्थों लखां रुपए दे कीमती समान चोरी कर लिया गया। पीड़ित परिवार वल्लों चोरां संबंधी पुलिस नूं सूचित करन उपरंत खुद भी चोरां की भाल जारी रही, पर अज परिवार दे उस वेले पैरां हेठों जमीन खिसक गई जदों उन्हां दे घरों चोरी होया समान उन्हां दे ही रिश्तेदारां दी दुकान तो बरामद होया। ਸਾਨੂੰ ਇਹਦੀ ਜਾਣਕਾਰੀ ਇੱਦਾਂ ਮਿਲੀ ਸੀਗੀ ਵੀ ਪਹਿਲਾਂ ਸਾਡੇ ਗਵਾਂਢ ਵਿੱਚ ਚੋਰੀ ਹੋਈ ਸੱਤੇ ਕੇ ਘਰ, ਉਹ ਦੇਖਿਆ ਉਹ ਵੀ ਆ ਰਹੀ ਨਾ ਵੱਡੇ ਸੀਗੇ ਜਿੰਦੇ, ਤੇ ਮੁੜ ਕੇ ਇਹ ਜਿਹੜੀ ਆ ਇਹ ਸਾਨੂੰ ਕੱਲ੍ਹ ਤਕਾਲੀ ਸ਼ੱਕ ਪਈ ਆ। ਅਸੀਂ ਉਹਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਆ, ਉਹ ਆਏ ਅਸੀਂ ਦੇਖਿਆ ਆ, ਫਿਰ ਅਸੀਂ ਸਰਪੰਚ ਨੂੰ ਫੋਨ ਕੀਤਾ ਆ। ਇਹ ਜਿਹੜੀ ਚੋਰੀ ਹੋਈ ਤੁਹਾਡੇ ਗਵਾਂਢ 'ਚ ਹੋਈ ਆ? ਗਵਾਂਢ ਆ, ਬਿਲਕੁਲ ਗਵਾਂਢ ਆ। ਤੁਹਾਨੂੰ ਕਿਵੇਂ ਪਤਾ ਲੱਗਿਆ? ਜਦੋਂ ਅਸੀਂ ਸਾਡੇ ਲਾਗੇ ਗਵਾਂਢ ਆ ਸਾਨੂੰ ਪਤਾ ਲੱਗਣਾ ਹੀ ਆ। ਅੱਛਾ, ਤੇ ਕਦੋਂ ਕੀਤੀ ਕਦੋਂ ਨਹੀਂ ਇਹ ਨਹੀਂ ਸਾਨੂੰ ਪਤਾ ਵੀ ਕਦੋਂ ਕੀਤੀ ਕਦੋਂ ਨਹੀਂ ਕੀਤੀ। ਤੇ ਜਦੋਂ ਅਸੀਂ ਦੇਖਿਆ ਫਿਰ ਇਹਨਾਂ ਨੂੰ ਸੱਦਿਆ ਰਿਸ਼ਤੇਦਾਰਾਂ ਨੂੰ, ਤੇ ਇਹਨਾਂ ਨਾਲ ਕੇ ਦੇਖਿਆ, ਮੈਂ ਨਾਲ ਸਮਾਨ ਦੇਖਣ ਗਈ ਆ, ਫਿਰ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਹੈਲਪ ਕੀਤੀ ਸਾਰੀ, ਤੇ ਗਵਾੜੀਏ ਤੋਂ ਹੁਣ ਬਰਾਮਦ ਹੋ ਗਿਆ, ਹੁਣ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਜਿਹੜੇ ਨੌਜਵਾਨ ਤੇ ਚੋਰੀ ਦੇ ਦੋਸ਼ ਲੱਗੇ ਆ ਉਹਦਾ ਬਿਹੇਵ ਕਿਹੋ ਜਿਹਾ ਵਾ? ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀ? ਬਥੇਰੀਆਂ, ਕੋਈ ਨਹੀਂ ਛੱਡੀ। ਵਿਸਤਾਰ ਨਾਲ ਦੱਸੋ। ਮੰਦਿਰ ਦੇ ਵਿੱਚੋਂ ਵੀ ਚੋਰੀ ਕੀਤੀ, ਉਦੋਂ ਆਏ ਸੀਗੇ ਉੱਚੇ ਵਾਲੇ ਫੰਡ। ਹਾਂ, ਉਹਨਾਂ ਨੇ ਇੰਨਾ ਟਾਂਚੀ ਤੇ ਕੁੱਟਿਆ ਸੀ ਜਿਹੜਾ ਨਾ ਹੋਵੇ, ਸਾਨੂੰ ਬਾਅਦ 'ਚ ਪਤਾ ਲੱਗਾ ਵੀ ਇਸ ਕੰਮ ਦੇ ਵਿੱਚ ਨਾਲ ਹੀ ਸੀਗਾ ਇੱਕ ਮੁੰਡਾ ਹੋਰ ਇੱਥੋਂ। ਹਾਂ, ਫਿਰ ਕੇਸ ਪਿਆ ਸੀ, ਵੇ ਜੇਲ੍ਹ 'ਚ ਗਿਆ, ਜੇਲ੍ਹ 'ਚ ਉਹਦੇ ਕਾਰਵਾਈ ਹੁਣ ਲਿਆਈ ਛੁਡਾ ਕੇ, ਤੇ ਹੁਣ ਇਹਨੇ ਗਵਾਂਢ ਕਰ ਲਈ, ਗਵਾਂਢ ਨਾ ਕਰਦਾ, ਹੋਰ ਥੋੜ੍ਹੇ ਜਿਹਾ ਦੁਨੀਆਂ ਕਰਨ ਨੂੰ, ਹੁਣ ਉਹ ਘਰ ਨਹੀਂ ਗਏ ਭਾ ਕੇ ਸਾਡਾ ਹੀ ਨਾਂ ਲੱਗਣਾ ਸੀ, ਨਾ ਮੇਰੇ ਰਿਸ਼ਤੇਦਾਰ ਆ। ਕੀ ਪ੍ਰਸ਼ਾਸਨ ਤੋਂ ਮੰਗ ਕਰਦੇ? ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਚੋਰਾਂ ਨੂੰ ਵੀ ਹੈਲਪ ਨਹੀਂ ਹੋਣੀ ਚਾਹੀਦੀ, ਦੂਜੀ ਗੱਲ ਇਹ ਆ ਵੀ ਮਗਰ ਨਹੀਂ ਕੋਈ ਜਾਣਾ ਚਾਹੀਦਾ, ਵੀ ਜੇ ਕੋਈ ਹੈਲਪ ਕਰੇ ਫਿਰ ਸਖ਼ਤ ਕਾਨੂੰਨ ਹੋਣਾ ਚਾਹੀਦਾ ਆ, ਤੇ ਜਿਹੜੀ ਇਹ ਚੋਰੀ ਆ ਇਹ ਪੂਰਾ ਸਮਾਨ ਉਹਨਾਂ ਦਾ ਮਿਲਣਾ ਚਾਹੀਦਾ ਹੈ। ਹਾਂ, ਜਿਹੜਾ ਹੈਲਪ ਕਰੇ ਜਾਂ ਜ਼ਮਾਨਤ ਦੇਵੇ ਉਹਦੀ ਬਾਈਕਾਟ ਕਰੋ, ਫਿਰ ਹੀ ਸਰਕਾਰ ਆ, ਹੈਗਾ ਨਾ? ਜੇ ਹੁਣ ਆ ਗਿਆ ਫੜਿਆ ਗਿਆ ਸਮਾਨ ਵੀ ਫੜਿਆ ਗਿਆ ਕਵਾੜੀ, ਜੇ ਕਹਿਣਗੇ ਵੀ ਹਾਂ ਵੀ ਅਸੀਂ ਛੁਡਾ ਲਈਏ ਇੱਥੇ ਇੱਥੇ ਨਹੀਂ ਉਹ ਕਿਨੇ ਵੀ ਛੱਡਣਾ, ਤੇ ਇਹ ਤੇ ਸਖ਼ਤ ਕਾਨੂੰਨ ਹੋਣਾ ਚਾਹੀਦਾ ਆ। ਭਾ ਕੇ ਅਸੀਂ ਬੁੜੀਆਂ ਇਕੱਲੀਆਂ ਆ, ਇਕੱਲੀਆਂ ਅਸੀਂ ਬਹਿ ਵੀ ਸਕਦੀਆਂ ਆ, ਅਸੀਂ ਕਿਤੇ ਜਾਣਾ ਵੀ ਆ ਆਉਣਾ ਵੀ, ਫਿਰ ਤਾਂ ਸਾਡੇ ਤਾਂ ਘਰ ਹੀ ਲੁੱਟ ਹੋ ਜਾਣਗੇ, ਸਾਡੇ ਕਿਹੜਾ ਇਕੱਲਿਆਂ ਨੇ, ਇਹ ਉੱਥੇ ਇਕੱਲਿਆਂ ਦੇ ਹੋਏ ਆ। ਹੁਣ ਦੁਕਾਨ ਵੀਡੀਓ ਦਾ ਮੁੰਡਾ ਆ ਕੁਲਵੰਤ, ਉਹਦੇ ਹੋਈ ਆ, ਕੀ ਕਰੂ ਚੋਰਾਂ ਨੂੰ ਅਸੀਂ? ਬਥੇਰੀਆਂ ਹੋਈਆਂ ਆ, ਅੱਜ ਨਵੀਆਂ ਪਹਿਲਾਂ ਤਾਂ ਉਧਰਲੀ ਪੱਤੀ ਹੁੰਦੀਆਂ ਸੀ, ਹੁਣ ਸਾਡੀ ਪੱਤੀ ਆ ਗਈ। ਹਾਂ, ਲੰਬਾਈ ਪੱਤੀ ਹੋਈਆਂ ਹੈ, ਤੇ ਜਿਹੜਾ ਦੂਸਰਾ ਆ ਸਾਡੀ ਬਈ ਕਾਲੀ ਦੇ ਵਿੱਚ ਆਉਂਦੇ ਅਮਲੀ ਬਹੁਤ ਜ਼ਿਆਦਾ, ਅਸੀਂ ਪਰੇਸ਼ਾਨ, ਸਾਡੀਆਂ ਧੀਆਂ ਸਾਰੀਆਂ ਦੀਆਂ ਇੱਕੋ ਜਿਹੀਆਂ ਹੀ ਆ, ਉਹ ਬੰਦ ਹੋਣੇ ਚਾਹੀਦੇ ਆ, ਚਾਹੇ ਸਰਪੰਚ ਕਰਾ ਦੇਵੇ ਚਾਹੇ ਪੁਲਿਸ ਕਰਾ ਦੇ, ਇਹ ਜ਼ਿੰਮੇਵਾਰੀ ਸਰਪੰਚ ਦੀ ਹੁਣ ਬਣਦੀ ਆ, ਠੀਕ ਹੈ ਨਾ? ਹਾਂ, ਪ੍ਰਸ਼ਾਸਨ ਨੂੰ ਇਹ ਕਵੇ, ਸਰਪੰਚ ਤਾਂ ਆਪੇ ਹੋ ਜਾਊਗੀ, ਨਾ ਮੈਂ ਡਰ ਕੇ ਗੱਲ ਕਰਦੀ ਨਾ ਮੈਂ ਚੋਰੀ ਕਰਦੀ ਆ। ਪਿੰਡ 'ਚ ਨਸ਼ਾ ਕਿੰਨਾ ਗਿਆ? ਉਹਦਾ ਨਹੀਂ ਮੈਨੂੰ ਪਤਾ ਕਿੰਨਾ ਗਿਆ ਨਸ਼ਾ, ਜਿਹੜੀ ਗੱਲ ਤਾਂ ਮੈਨੂੰ ਪਤਾ ਮੈਂ ਉਹ ਕਰੂੰਗੀ, ਹੈਗਾ ਨਾ? ਨਸ਼ੇ ਵਾਲੇ ਆਉਂਦੇ ਆ, ਹੋਰ ਕਿਹੜੇ ਆਉਂਦੇ ਆ, ਅਮਲੀ ਆਉਂਦੇ ਆ, ਝੰਡਿਆਂ ਵਰਗੇ ਆਉਂਦੇ ਆ, ਰਾਤ ਦੇ 12-12 ਵਜੇ ਤੇ ਰਹਿੰਦੇ, ਫਿਰ ਕੁੰਡੇ ਖੜਕਾ ਕੇ ਜਾਂਦੇ ਆ, ਆ ਫੇ ਹੀ ਕਰਦੇ, ਹੋਰ ਕਿਥੋਂ ਕਰਨੀਆਂ? ਇਹ ਜੀ ਕੁਆੜੀਏ ਦੀ ਦੁਕਾਨ ਕਰਦਾ, ਵਿਆਸ ਤੋਂ ਆਇਆ, ਕੀ ਨਾਂ ਦਾ? ਗੋਰਾ ਰਾਮ। ਹਾਂ, ਇੱਥੇ ਆਏ ਨੂੰ 4-5 ਮਹੀਨੇ ਹੋ ਗਏ ਆ, 3 ਮਹੀਨੇ। ਹਾਂ, ਤੇ ਸਾਡੇ ਪਿੰਡ ਹੋਈ ਆ ਚੋਰੀ ਦੋਵਾਂ ਤਿੰਨਾਂ ਘਰਾਂ 'ਚ, ਤੇ ਸਮਾਨ ਸਾਰਾ ਹੀ ਉਹਨਾਂ ਦੇ ਘਰ ਦਾ ਲੈ ਆਇਆ, ਤੇ ਜਿਹੜੇ ਸਿਲੰਡਰ ਆ ਉਹ ਇਹ ਕਹਿੰਦਾ ਵੀ ਮੈਨੂੰ ਦੇ ਕੇ ਗਿਆ ਪੰਮਾ, ਉਹਦਾ ਮੁੰਡਾ, ਹੈਂ, ਇਹਦਾ ਪੰਮਾ, ਤੇ ਜਿਹੜਾ ਵਾ ਉਹ ਹੋਰ ਸਮਾਨ ਵੀ ਆ। ਮਤਲਬ ਇਹ ਦੁਕਾਨ ਤੋਂ ਕਿੰਨਾ ਕੁ ਸਮਾਨ ਬਰਾਮਦ ਹੋਇਆ? ਸਮਾਨ ਤੋਂ ਕਾਫੀ ਹੋ ਗਿਆ ਵਾ ਬਰਾਮਦ।
परमजीत आया पहलो ओदा मुंडा आंदा रहा देन इन्हे नहीं लिया तू अपने डैडी नूं लिया फिर ओ डैडी नूं लिया फिर इन्हे समान ओदा लिया सियाणा बंदा फिर इन्हे आईडी भी बनाई उन्हां दी कल नूं कोई गल होए तां मेरे ते नाल कोई गल आवे अगली कारवाई हुण पुलिस नूं दसता वा हां तलाह देती हुण पुलिस दा काम आ चोरियां होंदियां बहुत पिंड च होर इस तों इलावा किन्नियां तों होर चोरियां करियां होईयां चोरियां बहुत होईयां जी हो गया वा सारे सारी पत्ती खाली करती पहली अंबाली दा पहलो भी मतलब आया सी सामने भी सत्त अठ चोरियां पहलो भी होईयां सी हां पहलो भी होईयां ते ए मुंडा जिहड़ा वा सिपे दा नां लैंदे आ इन्हे मंदिर चो भी चकिया मंदिर दे विचों कढे के सिलेंडर उथो समान काफी कढ़िया जिहड़ा कपूरथले नूं जांदे आ मंदिर ओहदे विच भी जेल च रहे फत्तू ढिंगे केस पाया उन्होंने फत्तू ढिंगे वालिया ने बरामद करा लिया आके तो हुण दुबारा फिर उन्हें ओहदा ही नां आया विच मतलब ये जिहड़ा नौजवान है ये चोरी च बदनाम आ ओहदा ही फिर नां आया इन्हें दस्सिया भी ओह दे के गया मैनूं हां इहदे कहण ते आ आई पुलिस नूं दस्सता मेरा नाम जी गोरा राम आ पिंड मेरा ब्यास आ ब्यास दा वसाकी मैं पंडाल च दुकान पाई कबाड़ दी मैनूं तीन महीने हो गए कबाड़ दी दुकान पाई नूं तो कुछ कु दिनां च इन्हां च इन्हां दे पिंड च चोरी होई इन्हां दे चोरी दा समान हांजी मेरे ते दोष लगा आ कहिंदे चोरी दा समान कीता पम्मा दा फादर आ ते ओहदे मुंडे दा नां सीपा पनी दीपा चलो जो भी आ पहला ओह कल्ला आया पहला मैं क्या मैं मैं तेरे को नहीं लेना पहला फिर अपने डैडी नूं मैं नाल लेके आया जो बजुर्ग बंदे नूं नाल लेके आया चल यार बजुर्ग बंदा नाल आया फिर मैं तेरे को समान लिया सिलेंडर लिया एक फिल्टर आ ते एक LCD आ और जो समान उत्थे पिया उहदी फोटो खिंच लो और दूसरे एक पतीली आ पित्तल दी और एक कढ़ाई आ और चार थोड़ी घड़ियां जी होनियां कहिंदा मैं बाहरों मेरा डैडी बाहरों लिया आया हांजी और उहदी वाइफ नाल भी गल होई सीपी दी ਉਹਦੀ ਵਾਈਫ ਦੇ ਨਾਲ ਵੀ ਗੱਲ ਹੋਈ ਆ ਫਿਰ ਉਹਨਾਂ ਦੇ ਬਗਾਇਦਾ ਮੈਂ ਘਰੇ ਵੀ ਗਿਆ ਘਰੇ ਵੀ ਜਾ ਕੇ ਆਇਆ ਉਹਨਾਂ ਦੇ ਬਗਾਇਦਾ ਕਿ ਕਿਤੇ ਇੱਦਾਂ ਦਾ ਨਾ ਰਹਿੰਦਾ ਹੋਵੇ ਕਿਤੇ ਝੁੱਗੀ ਜਾ ਗਈ ਜੇ ਬਗਾਇਦਾ ਉਹਦੇ ਘਰੇ ਜਾ ਕੇ ਆਇਆ ਬਸ ਜੀ ਤੇ ਉਹ ਵਿਅਕਤੀ ਜਿਹੜਾ ਅਕਸਰ ਚੋਰੀਆਂ 'ਚ ਬਦਨਾਮ ਆ ਤੁਹਾਨੂੰ ਇਹ ਨਹੀਂ ਲੱਗਾ ਵੀ ਚੋਰੀ ਦਾ ਸਮਾਨ ਹੋ ਸਕਦਾ ਮੈਨੂੰ ਲੱਗਾ ਸੀ ਪਰ ਇਸੇ ਕਰਕੇ ਮੈਂ ਉਹਨਾਂ ਨੂੰ ਮੋੜਿਆ ਸੀ ਕਿ ਆਪਣੇ ਕਿਸੇ ਘਰ ਦੇ ਵਿੱਚੋਂ ਲੈ ਕੇ ਆਓ ਜਾਂ ਆਪਣੀ ਘਰ ਦੀ ਨੂੰ ਲੈ ਕੇ ਆਓ ਜਾਂ ਮੰਮੀ ਨੂੰ ਲੈ ਕੇ ਆਓ ਜਾਂ ਡੈਡੀ ਨੂੰ ਲੈ ਕੇ ਆਓ ਉਹ ਮੈਨੂੰ ਕਹਿੰਦਾ ਮੈਂ ਕਿਸੇ ਆਪਣੇ ਯਾਰ ਦੋਸਤ ਨੂੰ ਮੈਂ ਕਿਹਾ ਨਹੀਂ ਯਾਰ ਦੋਸਤ ਨੂੰ ਨਹੀਂ ਆਪਣੇ ਘਰ ਦੇ ਮੈਂਬਰ 'ਚ ਕਿਸੇ ਨੂੰ ਵੀ ਲੈ ਆਓ ਫਿਰ ਉਹਨਾਂ ਨੇ ਆਪਣੇ ਡੈਡੀ ਨੂੰ ਲਿਆਂਦਾ ਨਾਲ ਉਹਨਾਂ ਦਾ ਡੈਡੀ ਸਾਈਕਲ 'ਤੇ ਆਏ ਸੀ ਦੋਨੇ ਅਤੇ ਉਹਨਾਂ ਦੇ ਡੈਡੀ ਨੇ 1300 ਰੁਪਏ ਪੈਣੇ ਸੀ ਪੈਸੇ ਵੀ 1300 ਬਣੇ ਸੀ ਜਿਸ ਦੇ ਵਿੱਚੋਂ 1000 ਰੁਪਏ ਉਹਨੇ ਆਪਣੇ ਡੈਡੀ ਨੂੰ ਦੇ ਦਿੱਤਾ 300 ਉਹ ਲੈ ਕੇ ਗਿਆ ਸੀ ਫਿਰ ਇਹ ਗੱਲ ਸਾਹਮਣੇ ਕਿਵੇਂ ਆਈ ਵੀ ਸਮਾਨ ਜਿਹੜਾ ਚੋਰੀ ਦਾ ਵਾ ਇਹ ਜਿਨ੍ਹਾਂ ਦੇ ਦੁਕਾਨ 'ਚ ਮੈਂ ਕਿਰਾਏ 'ਤੇ ਰਹਿੰਦਾ ਉਹਨਾਂ ਦੀ ਕੁਛ ਚੋਰੀ ਹੋਈ ਆ ਤੇ ਉਹ ਕਹਿੰਦੇ ਅੱਜ ਕਹਿੰਦੇ ਪਤਾ ਲੱਗਾ ਤੁਹਾਡੇ ਕੋਲ ਸਮਾਨ ਸਮਾਨ ਆਪਣਾ ਪਛਾਣ ਲਿਆ ਹਾਂਜੀ ਉਹ ਕਹਿੰਦੇ ਪਤਾ ਲੱਗਾ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਕਿ ਤੁਹਾਡੇ ਕੋਲ ਸਮਾਨ ਮੈਂ ਕਿਹਾ ਉਹਨਾਂ ਨੇ ਤਾਂ ਸਿਰਫ ਸਿਲੰਡਰ ਹੀ ਪਛਾਣਿਆ ਇੱਕ ਸਿਲੰਡਰ ਤੇ ਮੈਂ ਉਹਨਾਂ ਨੂੰ ਦੱਸਿਆ ਫਿਰ ਫਿਲਟਰ ਵੀ ਹੈਗੇ ਦੀਦੀ ਮੇਰੇ ਕੋਲ ਭਾਂਡੇ ਵੀ ਹੈਗੇ ਮੇਰੇ ਕੋਲ ਜਿਹੜੇ ਤੁਸੀਂ ਕਹਿੰਦੇ ਹੋ ਨਾ ਤਾਂ ਉਹ ਮੇਰੇ ਕੋਲ ਭਾਂਡੇ ਪਏ ਆ ਦੀਦੀ ਕਹਿੰਦੇ ਭਾਂਡੇ ਕਾਫੀ ਮੈਂ ਕਿਹਾ ਮੈਨੂੰ ਸਿਰਫ ਦੋ ਆ ਮੇਰੇ ਕੋਲ ਇੱਕ ਉਹ ਆ ਕੀ ਪਤੀਲੀ ਆ ਇੱਕ ਕੜਾਈ ਆ ਔਰ ਬਾਕੀ ਥੋੜ੍ਹੀ ਜਿਹੀ ਘੜੀਆਂ ਬਾਹਰ ਦੀਆਂ ਚੋਰੀ ਦਾ ਜਿਹੜਾ ਸਮਾਨ ਖਰੀਦਣਾ ਅਪਰਾਧ ਆ ਤੁਹਾਡੇ ਤੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਹਾਂਜੀ ਕਾਨੂੰਨੀ ਕਾਰਵਾਈ ਤਾਂ ਤਦ ਦਾ ਮੇਰੇ ਤੇ ਜੀ ਸਰਦੀ ਕੋਈ ਗੱਲ ਨਹੀਂ ਆਪਾਂ ਨੂੰ ਪ੍ਰੋਬਲਮ ਨਹੀਂ ਉਹ ਤਾਂ ਮੈਂ ਉਹ ਜਦੋਂ ਉਹਦਾ ਫਾਦਰ ਨਾਲ ਆ ਗਿਆ ਉਹਦਾ ਫਾਦਰ ਨਾਲ ਆ ਗਿਆ ਕਿ ਚੱਲ ਯਾਰ ਬਜ਼ੁਰਗ ਬੰਦਾ ਆਇਆ ਘਰ 'ਚ ਆਪਣੇ ਡੈਡੀ ਨੂੰ ਲੈ ਕੇ ਆਇਆ ਫਿਰ ਮੈਂ ਇਸ ਕਰਕੇ ਲਿਆ ਜਦ ਬਾਈ ਦੇ ਇਕੱਲਾ ਆਉਂਦਾ ਫਿਰ ਮੈਂ ਵੀ ਮੈਂ ਵੀ ਚੋਰ ਹੀ ਅਤੇ ਉਹ ਵੀ ਚੋਰ ਫਿਰ ਸਾਡੇ ਦੋਨਾਂ 'ਤੇ ਕਾਰਵਾਈ ਹੁੰਦੀ ਜੀ ਸਰਦੀ ਇਹ ਠੀਕ ਹੈ ਜੀ ਸਾਰੀ ਸਫਾਈ ਦੇਤੀ ਆ ਬਾਕੀ ਉਹਨਾਂ ਦੇ ਡੈਡੀ ਦੀ ਫੋਟੋ ਵੀ ਹੈਗੀ ਮੇਰੇ ਕੋਲ ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦਾ ਹਾਂ ਹਾਂਜੀ ਜੋ ਵੀ ਆ ਜੀ ਆ ਹੈਗੀ ਆ ਬਾਕੀ ਮੈਂ ਪੱਤਰਕਾਰ ਭਾਜੀ ਆ ਇਹਨਾਂ ਨੂੰ ਮੈਂ ਸੈਂਡ ਕਰ ਦਿੰਦਾ ਆਪਣੀ ਵੀਡੀਓ ਜੋ ਵੀ ਜਿਹੜੀ ਮੈਂ ਬਣਾਈ ਪ੍ਰੂਫ ਆਪਣੇ ਦਰੋਰ ਤੇ ਜਿਹੜੀ ਆਈਡੀ ਮੈਂ ਬਣਾਈ ਮੈਂ ਉਹਨਾਂ ਨੂੰ ਸੈਂਡ ਕਰ ਦਿੰਦਾ ਹਾਂਜੀ ਬਾਕੀ ਚੋਰੀ ਦਾ ਇਹ ਹੈ ਕਿ ਸਰਪੰਚ ਸਾਹਿਬ ਆਏ ਆਪਣੇ ਕੋਲ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਮੌਕੇ ਤੇ ਆਣ ਕੇ ਵੇਖਿਆ ਵੀ ਆ ਸਮਾਨ ਜਿਹੜਾ ਹੈਗਾ ਆਪਣੇ ਕੋਲ ਤੇ ਬਾਕੀ ਦੋ ਚੀਜ਼ਾਂ ਇਹਦੇ ਘਰੇ ਪਈਆਂ ਉਹ ਮੈਂ ਇਹਨਾਂ ਨੂੰ ਕਿਹਾ ਉਹ ਦੀਦੀ ਸਵੇਰੇ ਲਿਆ ਕੇ ਦੇ ਦੂੰਗਾ ਤੁਹਾਨੂੰ ਉਹ ਵੀ ਤੁਸੀਂ ਆਪਣੀ ਪਛਾਣ ਲਿਓ ਜਿਹੜੇ ਪਰਿਵਾਰ 'ਚ ਚੋਰੀ ਹੋਈ ਆ ਕੀ ਮੇਰੇ ਸਾਂਢੂ ਲੱਗਦੇ ਜੀ ਸਰਦਾਰ ਗੁਲਜ਼ਾਰ ਸਿੰਘ ਕਿਸ ਪਿੰਡ ਦੇ ਰਹਿਣ ਵਾਲੇ ਗੁਲਜ਼ਾਰ ਸਿੰਘ ਪੰਡਾਲ ਬੈਠਦੇ ਜੀ ਮੇਰਾ ਪਿੰਡ ਅਕਬਰਪੁਰ ਡਾਕਖਾਨਾ ਸੁਰਖਪੁਰ ਚੋਰੀ ਕਿੱਦਾਂ ਹੋਈ ਹੈ ਜੀ
चोरी का नहीं पता कितने हुई है जी। सानू कल शामी फोन गया जी बीबी मनजीत कौर जिहड़े इहदे गवांढी आ, उन्हां सानू दस्सिया वी सानू शक है तुहाडे घर चोरी हुई है, तुसीं समान देखो आण के। असीं रात आए हां, सारा समान साडा खिलरिया पिया सीगा जी, जिहदे विच कोई पक्खा नहीं छड्डिया उन्होंने जी, अठ पक्खे घर दे विच, फ्रिज की मोटर खोली आ, कूलर की मोटर खोली हुई आ, स्कूटी का इंजन खोलिया होया जी विचों, ते टूटियां खोलियां हुई, भांडे तकरीबन पतीले पतूले वड्डे भांडे जिहड़े सारे चके गए साडे जी। इंग्लैंड च रह जी, देखभाल कदे कदे ही आउने जी, उह मैं आउणा जां इहदा इहनां दे घर वाली दा भरा वा गुरबख्श सिंह, उह आउंदे हुंदे कदे कदे जी। पक्का इहदे ते लगूगा जी, उहने आया तों साडे हिसाब नाल लख रुपये तों उपर नुकसान होया जी, बाकी उहनां दे आउण ते पता लगूगा वी की उहनां दा होर चोरी होया है जी। बरामद हुई है जी, माइक्रो माइक्रो होया नहीं, माइक्रो नहीं होया, फिल्टर होया जी, एक सजा होनी चाहिए होर घर बच जाए जी। इस काम तो जी पहला भी चोरियां काफी कीतियां जी, तो हुण प्रशासन को मंग साडी इहो ही आ वी बाकी चोरियां ना होण, बाकी लोग बच जाण, साडे नाल जो होया ओह होया। पूरा संजोग है जी, पिंड वासियों का संजोग है, सरपंच साहब साडे नाल सवेर दे खड़े है जी, बिलकुल साडी मदद कर रहे जी, बहुत ज्यादा मदद कर रहे साडी। बीबी मनजीत कौर ने शुरू किया जी काम, उन्हें सानू दस्या चोरी का, उन्हें सरपंच साहब नूं फोन किया, सरपंच साहब साडे कोल नूं साडे नाल हाजिर आ। हर तरह की खबर सब तो पहला वेखन लई सबसक्राइब करो चैनल कांशी टीवी, हर अपडेट का संकेत मिलता रहे दबाओ बैल आइकन, लाइक करो फेसबुक पेज कांशी टीवी।